प्रोग्राम किसान वाणी सुन रहे सारे किसान वीरां ते किसान भैणां नूं मेरे गुरलीन सिद्धू वल्लों प्यार भरी सत श्री अकाल। किसान वीरों ते भैणों, जिवें कि तुसीं जाणदे हो कि दिन सोमवार नूं असीं किसे ना किसे खास विषय दे उत्ते किसे ना किसे माहर दे नाल तुहाडे रूबरू जरूर हुंने आ। ते साडा अज गल्लबात दा विशा है झोने दी सिद्धी बिजाई दे लई जरूरी नुक्ते। ते इस विषय दे उत्ते जानकारी देण दे लई साडे नाल स्टूडियो दे विच मौजूद ने डॉक्टर नवनीत कौर। डॉक्टर साहब, प्रोग्राम दे विच हाजिर होने ते तुहाडा बहुत बहुत धन्यवाद है। सत श्री अकाल जी। किसान वाणी सुनदे सारे किसान वीरां नूं बहुत बहुत प्यार भरी सत श्री अकाल जी। इस दे नाल ही किसान वीरां तुहानूं दस दईए कि डॉक्टर नवनीत कौर फार्म सलाहकार सेवा केंद्र बठिंडा तों साडे नाल अज स्टूडियो दे विच पहुंचे ने किसान वीरां नूं इस विषय दे उत्ते जानकारी देण दे लई। पर उस तों पहलां जिवें कि तुसीं सारे जाणदे हो कि कुदरती खेती है जिहड़ी ओह इक महत्वपूर्ण रोल अदा करदी है। बेशक साडे किसान वीर तकनीकी युग दे नाल पैर नाल पैर मिला के या मोढे नाल मोढा मिला के जिहड़ा ओह तुर रहे ने, नवीआं तकनीकां दी नवीआं खोजां दी निरंतर वरतों है जिहड़ी ओह हो रही है। इस दे नाल ही कुछ किसान वीर अजिहे वी ने जिन्हां ने पुरातन ढंगां दे नाल खेती दे वल पुलांगां पुट्टियां ने। बेशक दादियां पड़दादियां दे वल्लों खेतां दे विच कीती जांदी कुदरती खेती दे नाल जुड़े ने ते चंगा मुनाफा जिहड़ा ओह वी कमा रहे ने। आओ इस तों पहलां कि असीं विशे दे वल वधीए तां कुछ कुदरती खेती बारे भी जाण लैणे आ डॉक्टर नवनीत कौर होरां जी तों। तां डॉक्टर साहब, कुदरती खेती बारे बतौर माहर तुहाडा की सुनेहा है साडे किसान वीरां नूं? कुदरती खेती ता जी अज दे अपने हुण लोड़ है, अज दे समे दी। हुण आपां नूं पता ही है कि अपना हवा पानी किन्ना प्रदूषित हो चुका है जी। सो आपां इन्हां रसायना वालों हट के आपां कुदरती ढंग अपनाईए। जरूरी नहीं कि आपां अपने पूरे खेत दे विच ही करनी आ, थोड़े थोड़े तो शुरू करांगे तां ज्यादा वल वधांगे। सो हुण आपां थोड़े तो शुरू करिए, खादां अपनिया जो पानी च रलदियां पईआं जाके ओही अपना पीण वाला पानी गंदला हो रहा सारा, ओहदे करके बीमारियां भी किन्नियां वधदियां जांदियां। सो थोड़ी तो शुरू करिए तां ज्यादा वल वध सकांगे। बिलकुल जी, जिहड़ी दी मारां दा वी साडे किसान वीरां नूं इही सुझाव है कि जेकर असीं कहिंदे हुंदे कि बूंद बूंद दे नाल सागर भर जांदा है, जे कुछ शुरुआत करांगे तां जरूर कुछ चंगा सानूं मिलेगा। ते कुदरती खेती दे नाल साडे कई किसान वीरां ने रसायणा दे जिहड़े तोड़ ने ओह वी लभ ले ने। काफी लंबे समय तों कुदरती खेती दे नाल जुड़े हुए कई किसान वीरां दा इह मनणा है कि रसायणिक खेती दे नाल ओह किते वध मुनाफा ते जमीन दी उपजाऊ शक्ति दे नाल नाल जमीनी सेहत नूं सुधारन दे लई कुदरती खेती ने उन्हां दे नाल इक चंगा साथ है जिहड़ा ओह निभाया है। डॉक्टर साहब, जेकर इस दे नाल ही आपां अज दे विशे दे वल वधीए कि झोने दी सिद्धी बिजाई, बेशक साडे किसान वीर इस गल तों भली भांति जाणू ने कि अज असीं इस विशे दे उत्ते गल्लबात करन जा रहे हां, पर की कुदरती खेती दे नाल जोड़न दे गल करदे होए असीं इह गल जरूरी मन सकदे हां कि इस खित्ते दे लोकां नूं झोने दी खेती करना बहुत जरूरी है? देखो जी, झोना अपनी एक ऐदां दी फसल आ कि आपां शुरू तों ही करदे आ रहे हां, तो इकदम तां आपां इहदे तों पिछे नहीं हट सकते जी। सो आपां जिवें हुण आपां झोने दी सिद्धी बिजाई कह रहे हां, तो थोड़ा आपां कुदरती खेती दे वल ही वधदे पए आ जी। ते बाकी जे तोड़ देखना तां आपां हौली हौली थोड़ा थोड़ा रकबा आपां दूसरियां फसलां हेठ जिवें मक्की ला ली जी, मूंगी जिदा हुण मानयोग मुख्यमंत्री जी ने MSP ओहदी करती आ, मूंगी ला सकदे आं जी। नरमा थोड़ा थोड़ा रकबा भी करिए तां थोड़ा कर सकते हैं अगे जी। किते ना किते जिहड़ी खेती विभिन्नता जिवें जिवें लियांदे जावांगे उवें उवें असीं अपने जमीनी सुधार आ जिहड़ा ओहदे वल वधदे जावांगे। झोने दी सिद्धी बिजाई दी जेकर असीं गल करिए तां काफी लंबे समय तों, जेकर अपने बचपन दी गल करिए तां उस समय तों अक्सर इही देखदे आउंदे आ कि खेतां दे विच पाणी लाया जांदा, फिर जिहड़ी बिजाई है ओह कीती जांदी है, वधेरे जिहड़ी लेबर है उसदी जरूरत पैंदी है। तां झोने दी सिद्धी बिजाई दे की फायदे ने लेबर तों इलावा? झोने दी सिद्धी बिजाई जी, इक तां आपां कद्दू करके झोना लाउणे आ। मेनली आपां इस चीज तों क्यों पासे हट रहे आ, क्योंकि पानी बहुत मंगदा कद्दू कीता झोना जी। सो सिद्धी बिजाई जो आपां तरवतर तकनीक हुण आपां कहने पए आ, इहदे च इक तां 15-20% अपनी पानी दी बचत हुंदी है जी। दूसरी डीजल कद्दू करन समय अपना कद्दू करन ते किन्ना डीजल मच जांदा है, बाकी मजदूरी दी तां तुहानूं पता ही है, ते नदीन बहुत घट उगदे आ, अपना जमीन च पानी दा रिचार्ज वधदा गा। सो फायदे बहुत ज्यादा, अगली कणक दी फसल दा झाड़ लगभग 100 क्विंटल प्रति एकड़ वध मिलदा इहदे नाल जी। जिहड़ी कि कुल मिला के ना सिर्फ इस फसल दे लई ही सगो आउण वाली फसल दे लई वी इक असीं चंगी जमीन है जिहड़ी तैयार कर लैंदे आ।
ਜਿਵੇਂ ਕਿ ਸਾਡੇ ਕਿਸਾਨ ਵੀਰ ਜਾਣਦੇ ਨੇ ਕਿ ਧਰਤੀ ਹੇਠਲੇ ਪਾਣੀ ਦੀ ਜਿਹੜੀ ਘਾਟ ਹੈ ਉਹ ਨਿਰੰਤਰ ਵੱਧਦੀ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਜੇਕਰ ਇੱਕ ਕਿਸਾਨ ਵੀਰ ਵੀ ਇੰਨੇ ਪਾਣੀ ਦੀ ਜਿਹੜੀ ਬਚਤ ਹੈ ਉਹ ਕਰ ਰਿਹਾ, ਕਿਉਂਕਿ ਸਾਡੇ ਕਿਸਾਨ ਵੀਰ ਵੀ ਹੰਬੜਾ ਮਾਰ ਰਹੇ ਇਸ ਪਾਸੇ ਆਉਣ ਦਾ, ਤਾਂ ਕਿਤੇ ਨਾ ਕਿਤੇ ਚੰਗੀ ਬਚਤ ਹੈ ਜਿਹੜੀ ਉਹ ਪਾਣੀ ਦੀ ਹੋ ਸਕਦੀ ਹੈ। ਰਿਕਸ਼ਾ ਇਸ ਦੇ ਨਾਲ ਹੀ ਕਿਸਾਨ ਵੀਰ ਜ਼ਮੀਨ ਦੇ ਵਿੱਚ ਸਿੱਧੀ ਬਿਜਾਈ ਹੈ ਜਿਹੜੀ ਉਹ ਝੋਨੇ ਦੀ ਕਰਨੀ ਚਾਹੁੰਦੇ ਆ, ਪਰ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਸ਼ੰਕਾ ਆ ਜਾਂਦੀ ਹੈ ਕਿ ਉਹਨਾਂ ਦੇ ਖੇਤ ਦੀ ਜਿਹੜੀ ਜ਼ਮੀਨ ਹੈ ਉਹ ਇਸ ਬਿਜਾਈ ਦੇ ਲਈ ਢੁਕਵੀਂ ਹੈ, ਤਾਂ ਕਿਹੜੀਆਂ ਜ਼ਮੀਨਾਂ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹੈ ਜਿਹੜੀ ਉਹ ਸੁਝਾਈ ਜਾਂਦੀ ਹੈ? ਝੋਨੇ ਦੀ ਸਿੱਧੀ ਬਿਜਾਈ ਜੀ ਅਸੀਂ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਦੇ ਵਿੱਚ ਸਿਫਾਰਿਸ਼ ਕਰਦੇ ਹਾਂ ਜੀ। ਹਲਕੀਆਂ ਜ਼ਮੀਨਾਂ ਦੇ ਵਿੱਚ ਜੀ ਲੋਹੇ ਦੀ ਘਾਟ ਇੰਨੀ ਆ ਜਾਂਦੀ ਹੈ ਕਿ ਉਹ ਆਪਣੀ ਜਿੰਨਾ ਆਪਾਂ ਮਰਜ਼ੀ ਲੋਹਾ ਉੱਪਰ ਦੀ ਪਾ ਲਈਏ ਉਹ ਨਹੀਂ ਪੂਰੀ ਹੁੰਦੀ ਜੀ, ਬਾਕੀ ਉਹਨਾਂ ਚ ਨਦੀਨਾਂ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ। ਇੱਥੇ ਇੱਕ ਗੱਲ ਖਾਸ ਕਹਿਣੀ ਚਾਹਾਂਗੀ ਕਿ ਝੋਨੇ ਦੀ ਸਿੱਧੀ ਬਿਜਾਈ ਉਸ ਖੇਤ ਚ ਕਰਨੀ ਹੈ ਜਿੱਥੇ ਆਪਾਂ ਪਿਛਲੇ ਸਾਲ ਝੋਨਾ ਲਾਇਆ ਹੋਵੇ ਜੀ, ਕਿਉਂਕਿ ਦੂਸਰੇ ਜਿੱਥੇ ਨਰਮਾ ਮੱਕੀ ਲੱਗੀ ਹੁੰਦੀ ਹੈ ਉਹਨਾਂ ਚ ਨਦੀਨਾਂ ਦੀ ਜ਼ਿਆਦਾ ਆਪਣੀ ਪ੍ਰੋਬਲਮ ਆ ਜਾਂਦੀ ਹੈ ਜੀ। ਇਸ ਦੇ ਨਾਲ ਹੀ ਕਿਸਾਨ ਵੀਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੇ ਸਟੂਡੀਓ ਦਾ ਨੰਬਰ 0154-2424-3431 ਡਾਇਲ ਕਰਕੇ ਡਾਕਟਰ ਸਾਹਿਬ ਤੋਂ ਝੋਨੇ ਦੀ ਸਿੱਧੀ ਬਿਜਾਈ ਦੇ ਸੰਬੰਧ ਵਿੱਚ ਆਪਣੇ ਬਣਦੇ ਸਵਾਲਾਂ ਦੇ ਜਵਾਬ ਵੀ ਲੈ ਸਕਦੇ ਨੇ। ਡਾਕਟਰ ਸਾਹਿਬ, ਜਿਵੇਂ ਕਿ ਗੱਲ ਹੋਈ ਜ਼ਮੀਨਾਂ ਦੀ ਕਿ ਕਿਹੋ ਜਿਹਾ ਧਰਾਤਲ ਹੈ ਜਿਹੜਾ ਉਹ ਇਸ ਫਸਲ ਦੇ ਲਈ ਜਾਂ ਇਸ ਢੰਗ ਦੀ ਬਿਜਾਈ ਦੇ ਲਈ ਵਧੇਰੇ ਵਧੀਆ ਮੰਨਿਆ ਜਾਂਦਾ, ਇਸ ਤੋਂ ਇਲਾਵਾ ਜੇਕਰ ਕਿਸਮਾਂ ਦੀ ਗੱਲ ਕਰੀਏ, ਹਰ ਫਸਲ ਦੀਆਂ ਹਰ ਸਾਲ ਨਵੀਆਂ ਕਿਸਮਾਂ ਆਉਂਦੀਆਂ ਨੇ, ਪਰ ਕਿਹੜੀਆਂ ਕਿਸਮਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿਸਾਨਾਂ ਦੇ ਲਈ ਢੁਕਵੀਆਂ ਮੰਨਦੀ ਹੈ? ਇਹਦੇ ਲਈ ਜੀ ਆਪਾਂ ਘੱਟ ਸਮਾਂ ਲੈਣ ਵਾਲੀਆਂ ਜਾਂ ਦਰਮਿਆਨੀਆਂ ਸਮਾਂ ਲੈਣ ਵਾਲੀਆਂ ਜਿਵੇਂ ਆਪਣੀ PR 126 ਹੋਗੀ ਜੀ, ਤੇ ਬਾਸਮਤੀ ਚ ਆਪਣੀ ਪੂਸਾ ਬਾਸਮਤੀ 1509 ਹੋਗੀ ਜੀ, ਤੇ ਇਹ ਕਿਸਮਾਂ ਆਪਾਂ ਜ਼ਿਆਦਾ ਸਿਫਾਰਿਸ਼ ਕਰਦੇ ਹਾਂ ਕਿਉਂਕਿ ਜ਼ਿਆਦਾ ਸਮਾਂ ਲੈਣ ਵਾਲੀਆਂ ਆਪਣੀਆਂ ਕਿਸਮਾਂ ਦਾ ਪਰਾਲ ਵੀ ਜ਼ਿਆਦਾ ਹੋ ਜਾਂਦਾ, ਸੋ ਐਂਡ ਤੇ ਆਪਾਂ ਨੂੰ ਉਹਨਾਂ ਨੂੰ ਸਾਂਭਣ ਦੀ ਵੀ ਪ੍ਰੋਬਲਮ ਆਉਂਦੀ ਹੈ ਜੀ, ਤੇ ਬਾਕੀ ਇਹਦੇ ਲਈ ਆਪਾਂ ਨੂੰ ਅਗਲੀ ਫਸਲ ਦੇ ਲਈ ਆਪਣਾ ਜ਼ਮੀਨ ਤਿਆਰ ਕਰਨ ਦਾ ਵੀ ਟਾਈਮ ਮਿਲ ਜਾਂਦਾ ਜੀ। ਜਿਹੜੀ ਕਿ ਸਿੱਧੇ ਤੇ ਸਿੱਧੇ ਤੌਰ ਦੇ ਉੱਤੇ ਪਰਾਲੀ ਜਿਸਨੂੰ ਕਿ ਇੱਕ ਵੱਡੀ ਸਮੱਸਿਆ ਮੰਨਿਆ ਜਾਂਦਾ, ਉਸ ਤੋਂ ਨਿਜਾਤ ਪਾਉਣ ਦੇ ਲਈ ਵੀ ਝੋਨੇ ਦੀ ਸਿੱਧੀ ਬਿਜਾਈ ਹੈ ਜਿਹੜੀ ਉਹ ਵਧੇਰੇ ਢੁਕਵੀਂ ਮੰਨੀ ਜਾਂਦੀ ਹੈ। ਡਾਕਟਰ ਸਾਹਿਬ, ਕਿੰਨਾ ਸਮਾਂ ਜਿਹੜਾ ਉਹ ਲੈ ਜਾਂਦੀ ਹੈ, ਕਿਉਂਕਿ ਅਸੀਂ ਦੋ ਵੱਖ ਵੱਖ ਕਿਸਮਾਂ ਦੀ ਗੱਲ ਕੀਤੀ, ਘੱਟ ਸਮਾਂ ਲੈਣ ਵਾਲੀਆਂ ਤੇ ਦਰਮਿਆਨੀਆਂ ਕਿਸਮਾਂ? ਜਿੱਦਾਂ PR 126 ਦੀ ਮੈਂ ਗੱਲ ਕੀਤੀ ਹੈ ਤੇ ਇਹ ਆਪਾਂ 93 ਦਿਨ ਲੈਂਦੀ ਹੈ ਜੀ ਇਹ ਜੀ, ਤੇ ਸਭ ਤੋਂ ਘੱਟ ਸਮਾਂ ਹੀ ਇਹ ਲੈਂਦੀ ਹੈ ਆਪਣੀ। ਬਾਕੀ ਜਿਵੇਂ ਪੂਸਾ 44 ਉਹ ਅਸੀਂ ਬਿਲਕੁਲ ਮਨਾ ਕਰਦੇ ਹਾਂ, ਉਹ ਤਾਂ 150-160 ਦਿਨ ਲੈ ਜਾਂਦੀ ਆ, ਓਨਾ ਹੀ ਆਪਣੀ ਪਾਣੀ ਜ਼ਿਆਦਾ ਲਾਉਣਾ ਪੈਂਦਾ ਗਾ, ਓਨਾ ਹੀ ਆਪਣੀ ਦੂਸਰੀ ਫਸਲ ਨੂੰ ਟਾਈਮ ਨਹੀਂ ਮਿਲਦਾ ਆਪਾਂ ਨੂੰ ਚੰਗੀ ਤਰ੍ਹਾਂ ਵਾਹੁਣ ਸਵਾਉਣ ਲਈ ਉਹਨੂੰ ਜੀ। ਉਸ ਤੋਂ ਇਲਾਵਾ ਹੋਰ ਕਿਹੜੀਆਂ ਕਿਸਮਾਂ ਦੀ ਜਿਹੜੀ ਬਿਜਾਈ ਆ ਉਹ ਕਿਸਾਨ ਵੀਰ ਕਰ? ਉਸ ਤੋਂ ਇਲਾਵਾ ਜੀ ਇਸ ਯੂਨੀਵਰਸਿਟੀ ਨੇ ਦੋ ਨਵੀਆਂ ਕਿਸਮਾਂ ਕੀਤੀਆਂ ਨੇ, PR 130 ਤੇ PR 131 ਜੀ। ਬਾਕੀ ਇੱਕ ਇਹਦੇ ਚ ਇਹ ਹੈ ਕਿ ਆਪਾਂ ਉਹ ਕਿਸਮਾਂ ਲਾਉਣੀਆਂ ਜਿਨ੍ਹਾਂ ਦਾ ਮੁੱਢਲਾ ਵਾਧਾ ਤੇਜ਼ ਹੁੰਦਾ ਜੀ, ਕਿਉਂਕਿ ਉਹਦੇ ਨਾਲ ਆਪਣਾ ਇੱਕ ਤਾਂ ਨਦੀਨ ਉਹਨਾਂ ਦੇ ਨਾਲ ਰੁਕ ਜਾਂਦੇ ਆ, ਜਦੋਂ ਆਪਣੀ ਫਸਲ ਇਕਦਮ ਜ਼ਿਆਦਾ ਵਧੇਗੀ ਤਾਂ ਨਦੀਨ ਰੁਕ ਜਾਂਦੇ ਆ ਜੀ। ਇਹਦੇ ਚ 121 ਤੇ 124 ਦੀ ਥੋੜੀ ਪ੍ਰੋਬਲਮ ਆਉਂਦੀ ਹੈ, ਕਿਉਂਕਿ 121 ਦਾ ਮੁੱਢਲਾ ਵਾਧਾ ਥੋੜਾ ਘੱਟ ਆ ਜੀ, ਤੇ 124 ਨੂੰ ਭੂਰੇ ਰੰਗ ਧੱਬਿਆਂ ਦਾ ਰੋਗ ਆ ਜਾਂਦਾ ਜਦੋਂ ਆਪਾਂ ਜ਼ਮੀਨ ਸੁੱਕੀ ਰੱਖਦੇ ਆ ਨਾ ਇਸ ਬਿਜਾਈ ਦੇ ਵਿੱਚ, ਸੋ ਥੋੜਾ ਇਸ ਸਟੇਜ ਤੋਂ ਇਲਾਵਾ ਹੋਰ ਕੋਈ ਵੀ ਕਿਸਮ ਜਿਵੇਂ 130 ਹੋਗੀ, 131 ਹੋਗੀ, 126 ਇਹ ਕਰ ਸਕਦੇ ਆ ਜੀ। ਕਿਸਾਨ ਵੀਰ ਉਮੀਦ ਕਰਦੇ ਆ ਕਿ ਇਸ ਗੱਲ ਦੇ ਉੱਤੇ ਗੌਰ ਫਰਮਾਉਣਗੇ ਕਿ ਜਦੋਂ ਵੀ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਹੈ ਉਹਨਾਂ ਨੇ ਕਰਨੀ ਹੈ, ਤਾਂ ਖਾਸ ਕਰਕੇ ਉਹ ਉਹਨਾਂ ਹੀ ਕਿਸਮਾਂ ਦੀ ਨੂੰ ਵਧੇਰੀ ਤਰਜੀਹ ਦੇਣਗੇ ਜਿਨ੍ਹਾਂ ਦਾ ਸ਼ੁਰੂਆਤੀ ਵਾਧਾ ਜਿਹੜਾ ਉਹ ਤੇਜ਼ੀ ਦੇ ਨਾਲ ਹੁੰਦਾ, ਕਿਉਂਕਿ ਅਜਿਹਾ ਹੋਣ ਦੇ ਨਾਲ ਨਦੀਨਾਂ ਦੀ ਜਿਹੜੀ ਆਮਦ ਹੈ ਉਹ ਘੱਟ ਹੁੰਦੀ ਹੈ ਫਸਲ ਦੇ ਵਿੱਚ, ਤੇ ਇਸ ਦੇ ਨਾਲ ਹੀ ਉਹਨਾਂ ਦੇ ਨਦੀਨਾਂ ਦੇ ਉੱਤੇ ਹੋਣ ਵਾਲੇ ਖਰਚੇ ਵੀ ਹੈ ਜਿਹੜੇ ਉਹ ਵੀ ਘੱਟ ਜਾਂਦੇ ਹੈ। ਡਾਕਟਰ ਸਾਹਿਬ, ਇਸ ਦੇ ਨਾਲ ਹੀ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਕਿਸਾਨ ਵੀਰ ਜ਼ਰੂਰ ਫੋਨ ਲਾਈਨ ਦੇ ਜ਼ਰੀਏ 0154-2424-3431 ਡਾਇਲ ਕਰਕੇ ਸਾਡੇ ਨਾਲ ਜੁੜਨਗੇ ਤੇ ਆਪਣੀਆਂ ਸਮੱਸਿਆਵਾਂ ਜਾਂ ਉਹਨਾਂ ਦੇ ਜੋ ਤਜਰਬੇ ਨੇ ਉਹ ਸਾਡੇ ਨਾਲ ਜ਼ਰੂਰ ਸਾਂਝੇ ਕਰਨਗੇ। ਉਸ ਦੌਰਾਨ ਜੇਕਰ ਅਸੀਂ ਜਿਵੇਂ ਕਿ ਗੱਲ ਕੀਤੀ ਕਿ ਕਿੰਨਾ ਕਿੰਨਾ ਸਮਾਂ ਜਿਹੜਾ ਉਹ ਲੈ ਲੈਂਦੀਆਂ ਨੇ, ਤਾਂ ਬੀਜ ਮਾਤਰਾ ਵੀ ਇਹਨਾਂ ਕਿਸਮਾਂ ਦੀ ਕਿਸਮਾਂ ਦੇ ਹਿਸਾਬ ਦੇ ਨਾਲ ਹੀ ਬਦਲਦੀ ਹੈ, ਜਾਂ ਜਿਹੜੀ ਸੋਧ ਹੈ ਉਸ ਦੇ ਉੱਤੇ ਵੀ ਕੋਈ ਫਰਕ ਪੈਂਦਾ, ਜਾਂ ਕੀ ਇਸ ਦਾ ਸਾਰਾ ਜਿਹੜਾ ਰਹਿੰਦਾ ਹੈ? ਬੀਜ ਜੀ ਅਸੀਂ ਸਿੱਧੀ ਬਿਜਾਈ ਲਈ 8-10 ਕਿਲੋ ਜਿਸ ਕਿਸਾਨ ਨੇ ਪਹਿਲੀ ਵਾਰੀ ਆਪਾਂ ਸਿੱਧੀ ਬਿਜਾਈ ਕਰਨੀ ਆ, ਤੋ ਇਸ ਤੋਂ ਘੱਟ ਬੀਜਾਈ ਨਾ ਕਰੇ, ਕਿਉਂਕਿ ਘੱਟ ਦੇ ਨਾਲ ਇਹ ਹੈ ਕਿ ਆਪਣੇ ਬੂਟਿਆਂ ਦੀ ਗਿਣਤੀ ਨਹੀਂ ਪੂਰੀ ਹੁੰਦੀ ਜੀ, ਤੇ ਜ਼ਿਆਦਾ ਆਪਾਂ ਬੀਜ ਪਾਵਾਂਗੇ ਤਾਂ ਉਹ ਸੰਘਣੇ ਹੋ ਜਾਂਦੇ ਆ ਤੇ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਜੀ। ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਕਿਹਾ ਕਿ ਬੂਟਿਆਂ ਦੀ ਜਿਹੜੀ ਗਿਣਤੀ ਆ ਉਹ ਪੂਰੀ ਨਹੀਂ ਹੁੰਦੀ, ਹਾਂਜੀ, ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਪ੍ਰਤੀ ਏਕੜ ਕਿੰਨੇ ਬੂਟੇ ਸੁਝਾਉਂਦੀ ਹੈ ਸਾਨੂੰ
कि इन्ने बूटे जेड़े ओ होने चाहिए इदे ची अपने ए हुंदे कि 33 पर मीटर स्क्वायर होने चाहिए आ जी ओ अपने 8 तो 10 किलो बीज दे नाल पूरे हो जांदे आ जी बाकी बीज सोध दी तुसी गल कीती आ ते इदे लिए अपनी स्प्रिंट आंदी है 3 ग्राम प्रति किलो बीज दे हिसाब नाल लगानी है ते ओनू बीज नू छावे सुका के 8 तो 10 घंटे पहला नू भिओं के रख लेना गा जी भिओण दे नाल ए हुंदा कि ओदा फुटारा आपां नू वधिया मिल जांदा गा जी जिम्मे तुसी कहना कि स्प्रिंट दवाई दे विच असी भिओं के रख सकदे जिहड़ा शुरुआती फुटारा है स्प्रिंट हां जी ओ बिजाई दे समय लगानी आ भिओं के पहला आपां पानी च रख लैणा जी जेकर रसायणा तो अलावा किसान वीर कुदरती तरीके दे वल वधणा चाहण की कोई कुदरती तरीका भी है बीज सोध दे लई या हाल फिलहाल रसायणा दी जिहड़ी वरतों आ साडे किसान वीरां नू ओही करनी पै सकदी हाल फिलहाल तां जी इही आ कि इहदे नाल आपां नू गां आउण वालियां बीमारियां तों छुटकारा मिल जांदा गा जी बीज सोध दे नाल जी रक्षक जिवें कि तुसीं कहा कि बीज सोध दे नाल आउण वाले समें दे विच जिहड़ियां बीमारियां ने उहनां तों रोकथाम हुंदी है किते ना किते महज 3 ग्राम स्प्रिंट है जिहड़ी 75 WS उसकी वरतों करन दे नाल प्रति किलो जिहड़ी उसकी वरतों करन दे नाल किसान वीरां नू इक चंगा बीज है जिहड़ा निरोआ बीज असीं कह सकदे आ उसकी उपलब्धता हुंदी है इस दे नाल ही लेजर कराहे दी वरतों या खेत दी तैयारी जेकर कह लईए तां इह वी अक्सर सुनन दे विच आउंदा कि लेजर कराहे दी वरतों दे नाल नाल किते ना किते किसान वीर इक चंगा खेत है जिहड़ा ओह तैयार कर सकदे आ तां होर किहड़ियां किहड़ियां गल्लां जिहड़ियां खेत दी तैयारी दे समें ध्यान दे विच किसान वीरां ने रखणियां इस जी एक तरवत चापा दूरी रोनी दी गल करते हैं जी एक बारी पानी ला के ता अपनी खेत नदीन उग पेंदे आ या पिछले टाइम दा जेड़ा बी प्या हुंदा ओ उग जांदा सो ओ खेत नू वा देना फिर रोनी करनी आ ते ओ तो बाद दो पारे सुहागे लाने आ ओदे नाल ए हुंदा कि आपा गिलन अपनी है जी तब सब आपा इस सवाल दे वल मुड़ आउने एक श्रोता फोन लाइन ते जुड़े ने उहनां दा सवाल लै लैने आ सत श्री अकाल जी अपना नाम ते पिंड दस दियो जी अपना पिंड दस दियो जी सवाल की है जी जी तुसी अपने रेडियो सेट तो दूरी बनाने की कोशिश करियो जी हां जी अपना सवाल दस दियो जी पानी तुहाडे माड़े ने पनीरी दे नालों इह सिद्धी बिजाई है जिहड़ी जी ओह अज साडा विशा है सिद्धी बिजाई दे संबंध विच जे तुहाडा कोई सवाल है तो तुसी डॉक्टर साहब नूं पुछ सकदे हो जी जी असी कोशिश करदे हां कि डॉक्टर साहब इस सवाल दा भी तुहानूं जवाब जरूर देणगे इस सवाल दा जवाब है जिहड़ा तुसी अपने रेडियो सैट तों लै सकदे हो डॉक्टर साहब इह पनीरी दी किस्म पुछणी चाहुंदे आ पर इन्हां ने जिहड़ा पानी हैगा धरती हेठला ओह कहिंदे कि साडा माड़ा ਇਹਦੇ ਲਈ ਜੇ ਆਪਣੀ ਤੁਹਾਡੇ 115 ਲੱਗ ਸਕਦੀ ਹੈ 128 29 126 ਇਹ ਵੈਰਾਈਟੀਆਂ ਦੇ ਲਈ ਜੀ ਠੀਕ ਨੇ ਜੀ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਕਿ ਸਾਡੇ ਕਿਸਾਨ ਵੀਰ ਨੂੰ ਉਹਨਾਂ ਦਾ ਬਣਦੇ ਸਵਾਲ ਦਾ ਜਿਹੜਾ ਜਵਾਬ ਹੈ ਉਹ ਮਿਲ ਗਿਆ ਹੋਏਗਾ ਬਾਕੀ ਕਿਸਾਨ ਵੀਰਾਂ ਨੂੰ ਵੀ ਦੱਸ ਦਈਏ ਕਿ ਸਾਡੇ ਸਟੂਡੀਓ ਦਾ ਨੰਬਰ 0164-242-4331 ਡਾਇਲ ਕਰਕੇ ਡਾਕਟਰ ਸਾਹਿਬ ਤੋਂ ਆਪਣੇ ਬਣਦੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਲੈ ਸਕਦੇ ਆ ਡਾਕਟਰ ਸਾਹਿਬ ਜਿਵੇਂ ਕਿ ਕੁਝ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਅਸੀਂ ਜਿਹੜੇ ਸਵਾਲ ਹੈ ਉਹ ਰੇਡੀਓ ਸੈੱਟ ਦੇ ਜਾਂ ਰੇਡੀਓ ਦੇ ਮਾਧਿਅਮ ਰਾਹੀਂ ਨਾ ਪੁੱਛ ਕੇ ਅਸੀਂ ਕੁਝ ਗੱਲਾਂ ਜਿਹੜੀਆਂ ਉਹ ਡਾਕਟਰ ਸਾਹਿਬ ਦੇ ਨਾਲ ਸਿੱਧੀਆਂ ਸਲਾਹ ਦੇ ਵਿੱਚ ਕਰਨੀਆਂ ਨੇ ਤਾਂ ਕੀ ਕੋਈ ਸੰਪਰਕ ਨੰਬਰ ਵੀ ਹੈ ਸਾਡਾ ਫਾਰਮ ਸਲਾਹਕਾਰ ਕੇਂਦਰ ਦਾ ਕਿ ਕਿਸਾਨ ਵੀਰ ਸਿੱਧਾ ਸੰਪਰਕ ਹੈ ਜਿਹੜਾ ਤੁਹਾਡੇ ਨਾਲ ਕਰ ਸਕਣ ਹਾਂਜੀ ਫਾਰਮ ਸਲਾਹਕਾਰ ਸੇਵਾ ਕੇਂਦਰ ਚ ਜੀ 0164-22-12-684 ਜੀ ਇਸ ਨੰਬਰ ਤੇ ਤੁਸੀਂ 9 to 5 ਕਿਸੇ ਟਾਈਮ ਵੀ ਫੋਨ ਕਰਕੇ ਰਾਬਤਾ ਕਾਇਮ ਕਰ ਸਕਦੇ ਹੋ ਜੀ ਬਹੁਤ ਬਹੁਤ ਧੰਨਵਾਦ ਇਸ ਦੇ ਲਈ ਕਿਸਾਨ ਵੀਰਾਂ ਦੀ ਮਦਦ ਦੇ ਲਈ ਇੱਕ ਵਾਰ ਫਿਰ ਦੁਹਰਾ ਦਈਏ ਕਿ 0164-22-12-684 ਨੰਬਰ ਦੇ ਉੱਤੇ ਸੰਪਰਕ ਕਰਕੇ ਸਾਡੇ ਕਿਸਾਨ ਵੀਰ ਹੈ ਜਿਹੜੇ ਉਹ ਫਾਰਮ ਸਲਾਹਕਾਰ ਸੇਵਾ ਕੇਂਦਰ ਦੇ ਵਿੱਚ ਸੰਪਰਕ ਕਾਇਮ ਕਰ ਸਕਦੇ ਆ ਡਾਕਟਰ ਸਾਹਿਬ ਇਸ ਤੋਂ ਪਹਿਲਾਂ ਇਸ ਸਵਾਲ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਖੇਤ ਦੀ ਤਿਆਰੀ ਦੀ ਜੇਕਰ ਮੁੜ ਅਸੀਂ ਕਿਸਾਨ ਵੀਰਾਂ ਦੇ ਲਈ ਦੁਹਰਾ ਦਈਏ ਕਿ ਕਿਵੇਂ ਜਿਹੜੀ ਖੇਤ ਦੀ ਤਿਆਰੀ ਹੈ ਸਾਡੇ ਕਿਸਾਨ ਵੀਰ ਕਰ ਸਕਦੇ ਆ ਇਹਦੇ ਚ ਜੀ ਖੇਤ ਚ ਆਪਾਂ ਦੂਰੀ ਰੋਣੀ ਕਰਨੀ ਆ ਦੂਰੀ ਰੋਣੀ ਦੇ ਫਾਇਦੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇੱਕ ਤਾਂ ਨਦੀਨ ਪਹਿਲਾਂ ਉਗ ਜਾਂਦੇ ਆ ਜੀ ਤੇ ਉਹ ਆਪਾਂ ਵਾਹ ਦਿੰਦੇ ਆ ਫਿਰ ਉਸ ਤੋਂ ਬਾਅਦ ਰੋਣੀ ਕਰਨੀ ਆ ਤਾਂ ਆਪਾਂ ਤਰ ਵੱਤਰ ਚ ਬਿਜਾਈ ਕਰਨੀ ਆ ਤਰ ਵੱਤਰ ਤੇ ਵੱਤਰ ਚ ਇੱਥੇ ਥੋੜਾ ਜੀ ਫਰਕ ਸਮਝਣ ਦੀ ਲੋੜ ਹੈ ਤਰ ਵੱਤਰ ਚ ਵੱਤਰ ਨਾਲੋਂ ਥੋੜੀ ਸਲਾਬ ਜ਼ਿਆਦਾ ਹੁੰਦੀ ਹੈ ਟਰੈਕਟਰ ਦੀਆਂ ਗੁੱਡੀਆਂ ਖੁੱਭਦੀਆਂ ਪਰ ਉਹਨਾਂ ਨੂੰ ਮਿੱਟੀ ਨੀ ਲੱਗਦੀ ਜੀ ਤੇ ਬਾਕੀ ਬਿਜਾਈ ਜੀ ਆਪਾਂ ਲੱਕੀ ਸੀਡ ਡਰਿਲ ਨੂੰ ਤਰਜੀਹ ਦੇਣੀ ਆ ਪਰ ਹਰ ਕਿਸਾਨ ਵੀਰ ਕੋਲ ਆਪਣੇ ਇਸ ਟਾਈਮ ਤੇ ਲੱਕੀ ਸੀਡ ਡਰਿਲ ਨਹੀਂ ਹੈਗੀ ਸੋ ਆਪਾਂ ਨਾਰਮਲ ਡਰਿਲ ਨਾਲ ਬਿਜਾਈ ਕਰਕੇ ਉਪਰੋਂ ਸਪਰੇ ਕਰ ਦੇਣੀ ਆ ਜੀ ਕੀ ਕਾਰਨ ਹੈ ਕਿ ਅਸੀਂ ਇੱਕ ਖਾਸ ਕਿਸਮ ਦੀ ਜਿਹੜੀ ਸੀਡ ਡਰਿਲ ਹੈ
ਉਸਦੀ ਤਰਜੀਹ ਕਿਸਾਨ ਵੀਰਾਂ ਨੂੰ ਦਿੰਦੇ ਹਾਂ। ਇਹਦੇ ਚ ਲੱਕੀ ਸੀਡ ਰੇਂਜ ਦੇ ਪਿੱਛੇ ਪ੍ਰੈਸ ਵੀ ਲੱਗੇ ਹੋਏ ਆ ਜੋ ਕਿ ਨਾਲ ਹੀ ਇੱਕ ਕਹਿ ਸਕਦੇ ਆ ਕਿ ਉਹਨੂੰ ਪ੍ਰੈਸ ਕਰ ਦਿੰਦੇ ਆ ਮਿੱਟੀ ਨੂੰ ਜਿਹਦੇ ਚ ਆਪਣੀ ਜਿਹੜੀ ਸਿਲ ਦੱਬੀ ਜਾਂਦੀ ਆ ਜੀ। ਸੋ ਆਪਾਂ ਜਿਵੇਂ ਹੁਣ ਤਰ ਬੱਤਰ ਚ ਆਪਾਂ ਸਭ ਨੂੰ ਪਤਾ ਹੀ ਆ 21 ਦਿਨ ਕਹਿੰਦੇ ਆ ਪਾਣੀ ਨੀ ਲਾਉਣਾ ਜੀ। ਸੋ ਉਹ ਗਿੱਲ ਚ ਆਪਣੇ ਬੂਟੇ ਆਪਣੀ ਜੜਾਂ ਥੱਲੇ ਨੂੰ ਵਧਾਉਣ ਚ ਜਿਆਦਾ ਤਾਕਤ ਲਗਾਉਂਦੇ ਆ ਜੀ। ਤੇ ਦੂਸਰਾ ਉਹਦੇ ਚ ਕਈ ਵਾਰੀ ਮੀਂਹ ਨਾਲ ਆਪਣੀ ਕਰੰਟ ਦੀ ਸਮੱਸਿਆ ਆ ਜਾਂਦੀ ਆ ਜੀ। ਤਾਂ ਉਹ ਪ੍ਰੈਸ ਵੀਲ ਦੇ ਨਾਲ ਇਹ ਪ੍ਰੋਬਲਮ ਬਹੁਤ ਘੱਟ ਜਾਂਦੀ ਆ ਜੀ। ਡਾਕਟਰ ਜਿਵੇਂ ਕਿ ਤੁਸੀਂ ਦੱਸਿਆ ਕਿ ਕਿਸ ਚੀਜ਼ ਦੇ ਨਾਲ ਜਿਹੜੀ ਬਚਾਈ ਆ ਉਹ ਸਾਡੇ ਕਿਸਾਨ ਵੀਰ ਕਰ ਸਕਦੇ ਆ, ਜੇਕਰ ਉਹ ਸਿੱਧੀ ਜਾਂ ਸਧਾਰਨ ਡਰਿੱਲ ਦੀ ਜੇਕਰ ਉਹ ਵਰਤੋਂ ਕਰਦੇ ਆ ਤਾਂ ਅਜਿਹੇ ਹਾਲਾਤਾਂ ਦੇ ਵਿੱਚ ਕਰਾਂਡਿਆਂ ਹੋਰ ਸਮੱਸਿਆਵਾਂ ਤੋਂ ਨਿਜਾਤ ਪਾਉਣ ਦੇ ਲਈ ਬਿਜਾਈ ਦੇ ਢੰਗਾਂ ਦੇ ਵਿੱਚ ਕੀ ਕੀ ਉਪਰਾਲੇ ਜਿਹੜੇ ਉਹ ਕਿਸਾਨ ਵੀਰਾਂ ਵੱਲੋਂ ਕੀਤੇ ਜਾਣੇ ਚਾਹੀਦੇ ਆ? ਇਹ ਚ ਜੀ ਸਿੱਧੀ ਬਿਜਾਈ ਚ ਜੇ ਤੁਸੀਂ ਨਾਰਮਲ ਡਰਿੱਲ ਨਾਲ ਕਰਦੇ ਪਏ ਹੋ ਤਾਂ ਹੈਪੀ ਸੀਡਰ ਤਾਂ ਆਪਣੇ ਸਾਰੇ ਕਿਸਾਨਾਂ ਕੋਲੇ ਹੈਗੇ ਹੀ ਆ ਜੀ। ਤਾਂ ਉਹਨਾਂ ਵਾਲੇ ਆਪਾਂ ਪ੍ਰੈਸ ਵੀਲ ਉਤਾਰ ਕੇ ਦੂਸਰੇ ਡਰਿੱਲ ਨੂੰ ਲਾ ਸਕਦੇ ਆ ਜੀ। ਤੇ ਉਹ ਲਗਾਉਣ ਦੇ ਲਈ ਤੁਸੀਂ ਫੋਨ ਤੇ ਵੀ ਪੁੱਛ ਸਕਦੇ ਹੋ, ਮਤਲਬ ਜਿਹਨੇ ਵੀ ਲਗਾਉਣੇ ਆ ਤਾਂ ਉਹ ਆਪਾਂ ਦੱਸ ਦਾਂਗੇ ਵੀ ਕਿੱਦਾਂ ਲਗਾਉਣੇ ਆ ਜੀ। ਤੇ ਉਹ ਲਗਾ ਕੇ ਵੀ ਸਹੀ ਹੋ ਜਾਂਦੀ ਆ, ਬਿਲਕੁਲ ਇਹਦੀ ਤਰ੍ਹਾਂ ਹੀ ਕੰਮ ਕਰਦੇ ਹੋ ਜੀ। ਜਿਹੜੀ ਵੀ ਕੋਈ ਨਾ ਕੋਈ ਦੇਸੀ ਤਰੀਕਾ ਜਿਹੜਾ ਉਸਦਾ ਇਸਤੇਮਾਲ ਕਰਕੇ ਕਿਸਾਨ ਵੀ ਇਹਦਾ ਜਿਹੜਾ ਹੱਲ ਹੈ ਉਹ ਕੱਢ ਸਕਦੇ ਨੇ। ਡਾਕਟਰ ਸਾਹਿਬ ਇਸ ਦੇ ਨਾਲ ਹੀ ਜਿਵੇਂ ਕਿ ਅਸੀਂ ਨਦੀਨਾਂ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਤਾਂ ਉਮੀਦ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਕੋਸ਼ਿਸ਼ ਹੀ ਇਹ ਰੱਖਣਗੇ ਕਿ ਉਹ ਕਿਸੇ ਨਾ ਕਿਸੇ ਅਜਿਹੀ ਚੀਜ਼ ਦੀ ਵਰਤੋਂ ਕਰਨਗੇ ਜਾਂ ਅਜਿਹੀ ਕਿਸਮ ਦੀ ਵਰਤੋਂ ਕਰਨਗੇ ਜਿਸ ਦਾ ਵਾਧਾ ਜਿਹੜਾ ਉਹ ਸ਼ੁਰੂਆਤੀ ਸਮੇਂ ਦੇ ਵਿੱਚ ਵਧੇਰੇ ਹੁੰਦਾ ਤੇ ਨਦੀਨਾਂ ਦੀ ਸਮੱਸਿਆ ਆਉਂਦੀ ਨਹੀਂ। ਜੇ ਕਿਸੇ ਕਾਰਨ ਕਰਕੇ ਖੇਤ ਦੇ ਵਿੱਚ ਜਿਹੜੇ ਨਦੀਨ ਹੈ ਉਹ ਉਗਾਉਂਦੇ ਨੇ ਤਾਂ ਉਹਨਾਂ ਦੀ ਰੋਕਥਾਮ ਦੇ ਲਈ ਇਸ ਕਿਸਮ ਦੀ ਬਿਜਾਈ ਦੇ ਵਿੱਚ ਜਾਣੀ ਕਿ ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਕਿਸਾਨ ਵੀਰ ਕਿਵੇਂ ਉਸ ਚੀਜ਼ ਤੋਂ ਨਿਜਾਤ ਜਿਹੜੀ ਉਹ ਪਾ ਸਕਦੇ ਨੇ? ਸਿੱਧੀ ਬਿਜਾਈ ਦੇ ਵਿੱਚ ਇੱਕ ਤਾਂ ਜੀ ਆਪਾਂ ਨਦੀਨਾਸ਼ਕ ਹੁੰਦੇ ਆ ਜਿਹੜੇ ਬਿਜਾਈ ਦੇ ਸਮੇਂ ਹੀ ਆਪਾਂ ਸਪਰੇ ਕਰਨੇ ਆ ਜੀ। ਇੱਕ ਹੁੰਦੇ ਆ ਆਪਾਂ ਨਦੀਨਾਂ ਦੇ ਉਗਣ ਤੋਂ ਬਾਅਦ ਸਪਰੇ ਕਰਨੇ ਆ। ਇਹਦੇ ਚ ਝੋਨੇ ਦੀ ਸਿੱਧੀ ਬਿਜਾਈ ਚ ਸਭ ਤੋਂ ਜ਼ਰੂਰੀ ਇੱਕ ਜੇ ਆਪਾਂ ਕਹਿ ਦਈਏ ਤਾਂ ਪੈਂਡੀਮੈਥਲੀਨ ਜੀ, ਉਹ ਬਿਜਾਈ ਦੇ ਸਮੇਂ ਹੀ ਆਪਾਂ ਬਸ ਨਾਲ ਦੀ ਨਾਲ ਹੀ ਕਰ ਦੇਣੀ ਆ ਸਪਰੇ, ਤਾਂ ਆਪਾਂ ਨੂੰ ਕੋਈ 70-80% ਨਦੀਨਾਂ ਤੋਂ ਰਾਹਤ ਮਿਲ ਜਾਂਦੀ ਆਪਣੇ ਪੂਰੇ ਜੋ ਵੀ ਝੋਨੇ ਦੇ ਸੀਜ਼ਨ ਲਈ ਜੀ। ਤਾਂ 1 ਲੀਟਰ ਪੈਂਡੀਮੈਥਲੀਨ ਬਿਜਾਈ ਦੇ ਨਾਲ ਹੀ ਉਸੇ ਦਿਨ ਹੀ ਕਰ ਦੇਣੀ ਆ ਜੀ। ਤੇ ਬਾਕੀ ਜਿਵੇਂ ਕਈ ਵਾਰੀ ਆਪਣੇ ਪਾਣੀ ਲਗਾਉਣ ਤੋਂ ਬਾਅਦ 21 ਦਿਨਾਂ ਬਾਅਦ ਆਪਾਂ ਪਾਣੀ ਲਾਉਣੇ ਤਾਂ ਨਦੀਨ ਉੱਗੇ ਹੁੰਦੇ ਆ, ਤਾਂ ਉਹਦੇ ਲਈ ਪਹਿਲਾਂ ਨਦੀਨਾਂ ਦੀ ਪਛਾਣ ਕਰਨੀ ਆ ਜੀ। ਜੇ ਤੁਹਾਡੇ ਖੇਤ ਚ ਸਵਾਂਗ ਜਾਂ ਸਵਾਂਗੀ ਵਗੈਰਾ ਹੈਗੇ ਆ ਤਾਂ ਨੋਮੀ ਗੋਲਡ ਦੀ ਸਿਫਾਰਿਸ਼ ਕਰਦੇ ਆ ਆਪਾਂ, 100 ml ਨੋਮੀ ਗੋਲਡ। ਤੇ ਜੇ ਆਪਣੇ ਖੇਤ ਚ ਘਾਹ ਚੀਨੀ ਘਾਹ ਹੋ ਗਿਆ, ਗੁੜ ਤੇ ਮੈਦਾਨਾ, ਤਾਂ ਰਾਈਸ ਫਲਾਰ 400 ml ਜੀ। ਤੇ ਜੇ ਚੌੜੇ ਪੱਤਿਆਂ ਵਾਲੇ ਹੋ ਗਏ, ਇੱਟ ਸੀਟ ਜਾਂ ਗੰਢੀ ਵਾਲਾ ਮੋਥਾ ਕਾਫੀ ਹੋ ਜਾਂਦਾ ਜੀ, ਤਾਂ ਉਹਦੇ ਲਈ ਆਪਾਂ 8 ਗ੍ਰਾਮ ਐਲਮਿਕਸ ਦੀ ਸਿਫਾਰਿਸ਼ ਕਰਦੇ ਆ ਜੀ। ਪਰ ਨਦੀਨਾਸ਼ਕ ਦਾ ਕਿਸਾਨ ਵੀਰਾਂ ਨੂੰ ਸਭ ਨੂੰ ਪਤਾ ਹਨਾ, ਪਰ ਇਹਦੇ ਚ ਇੱਕ ਗੱਲ ਇਹ ਹੈ ਕਿ ਇਹ ਵੱਤਰ ਹੋਣਾ ਚਾਹੀਦਾ ਜਦੋਂ ਆਪਾਂ ਸਪਰੇ ਕਰਨੀ ਆ ਵੱਤਰ, ਤੇ ਬਾਕੀ ਉਹ ਤੋਂ 10 ਦਿਨ ਬਾਅਦ ਵੀ ਖੇਤ ਚ ਵੱਤਰ ਰੱਖਣਾ ਗਾ ਜੀ। ਸੋ ਨਦੀਨ ਨਾਸ਼ਕ ਆਪਾਂ ਵੱਤਰ ਚ ਸਪਰੇ ਕਰਤਾ ਤਾਂ ਕਿਸਾਨ ਵੀਰ 5-6 ਦਿਨ ਬਾਅਦ ਉਸ ਪਾਣੀ ਲਾ ਦੇਣ, ਕਿਉਂਕਿ ਆਪਣੇ ਕਈ ਨਦੀਨ ਨਾਸ਼ਕ ਜਿਹੜੇ ਹੈਗੇ ਆ ਜੜਾਂ ਦੇ ਥਰੂ ਕੰਮ ਕਰਦੇ ਆ, ਸੋ ਉਹ ਵਧੀਆ ਤਰ੍ਹਾਂ ਆਪਾਂ ਨੂੰ ਰਿਜ਼ਲਟ ਮਿਲਦੇ ਆ। ਜੇ ਸੁੱਕੇ ਚ ਪਏ ਰਹਿਣ ਤਾਂ ਕਈ ਵਾਰੀ ਕਿਸਾਨ ਆਪਣੇ ਕਹਿ ਦਿੰਦੇ ਆ ਜੀ ਸਪਰੇ ਕੀਤੀ ਸੀ ਪਰ ਕੰਟਰੋਲ ਨਹੀਂ ਹੋਇਆ, ਤਾਂ ਉੱਥੇ ਇਹੀ ਪ੍ਰੋਬਲਮ ਆਉਂਦੀ ਹੈ ਕਿ ਖੇਤ ਸੁੱਕਾ ਰਹਿ ਜਾਂਦਾ ਤੇ ਨਦੀਨ ਨਾਸ਼ਕ ਦੀ ਉਹ ਅਸਰ ਘੱਟ ਜਾਂਦਾ ਜੀ। ਡਾਕਟਰ ਜਿਵੇਂ ਕਿ ਤੁਸੀਂ ਕਿਹਾ ਕਿ ਨਦੀਨ ਨਾਸ਼ਕਾਂ ਦੀ ਜਿਹੜੀ ਵਰਤੋਂ ਹੈ, ਵੱਖ ਵੱਖ ਤਰ੍ਹਾਂ ਦੇ ਨਦੀਨ ਨਾਸ਼ਕਾਂ ਦੀ ਵਰਤੋਂ ਵੱਖ ਵੱਖ ਤਰ੍ਹਾਂ ਦੇ ਨਦੀਨਾਂ ਦੇ ਉੱਤੇ ਕਾਬੂ ਪਾਉਣ ਦੇ ਲਈ ਕਰ ਸਕਦੇ ਆ, ਕੀ ਕੋਈ ਘਰ ਤਿਆਰ ਕੀਤੇ ਹੋਏ ਘੋਲ ਜਾਂ ਕੋਈ ਦੇਸੀ ਤਰੀਕੇ ਵੀ ਵਰਤ ਸਕਦੇ ਕਿਸਾਨ ਵੀ ਨਦੀਨਾਂ ਦੇ ਲਈ? ਨਦੀਨਾਂ ਦੇ ਲਈ ਜੀ ਦੇਸੀ ਤਰੀਕਾ ਤਾਂ ਨਹੀਂ ਹੈ, ਇਹ ਹੈ ਕਿ ਗੋਡੀ ਕਰ ਸਕਦੇ ਆ ਸ਼ੁਰੂਆਤੀ ਸਮੇਂ ਦੇ ਵਿੱਚ ਜਿਹੜੀ ਗੋਡੀ ਹੈ ਉਹ ਸਮੇਂ ਕਰ ਸਕਦੇ ਹਾਂ ਜੀ। ਕੀ ਨਦੀਨ ਨਾਸ਼ਕਾਂ ਦੀ ਵਰਤੋਂ ਕਰਨਾ ਵਧੇਰੇ ਕਿਸਾਨ ਵੀਰਾਂ ਦੇ ਲਈ ਲਾਹੇਵੰਦ ਰਹੇਗਾ ਜਾਂ ਰਸਾਇਣਾਂ ਦੀ ਵਰਤੋਂ ਜੀ? ਇਹਦੇ ਲਈ ਆਪਾਂ ਨੂੰ ਨਦੀਨ ਨਾਸ਼ਕ ਹੀ, ਕਿਉਂਕਿ ਕਈ ਵਾਰੀ ਨਦੀਨ ਨਾਸ਼ਕ ਇੰਨੇ ਕੁ ਆਪਣੇ ਖੇਤ ਚ ਵੱਧ ਜਾਂਦੇ ਕਿ ਆਪਾਂ ਨੂੰ ਝੋਨਾ ਨੀ ਦਿਖਦਾ, ਆਪਾਂ ਨੂੰ ਨਦੀਨ ਹੀ ਦਿਖਦੇ ਆ ਜੀ। ਸੋ ਇਹ ਇਹਨਾਂ ਦੀ 2-3 ਪੱਤਿਆਂ ਵਾਲੀ ਅਵਸਥਾ ਤੇ ਕਰਨੇ ਆ, ਉਹ ਤੋਂ ਬਾਅਦ ਜੇ ਆਪਣਾ ਇਹ ਟਾਈਮ ਖੁੰਝੇਗਾ ਤੇ ਉਹ ਤੋਂ ਬਾਅਦ ਤਾਂ ਫਿਰ ਆਪਾਂ ਨੂੰ ਇਹ ਕੰਟਰੋਲ ਨਹੀਂ ਹੋਣੇ ਹੈਗੇ ਜੀ। ਜਾਣੀ ਕਿ ਜਦੋਂ ਵਧੇਰੇ ਮਾਤਰਾ ਦੇ ਵਿੱਚ ਨਦੀਨ ਹੋਣ ਤਾਂ ਅਸੀਂ ਕਿਤੇ ਨਾ ਕਿਤੇ ਰਸਾਇਣਾਂ ਦੀ ਵਰਤੋਂ ਕਰਕੇ ਹੀ ਉਹਨਾਂ ਦੇ ਉੱਤੇ ਕਾਬੂ ਕਰ ਸਕਦੇ ਹਾਂ ਜੀ। ਡਾਕਟਰ ਸਾਹਿਬ ਇਸ ਦੇ ਨਾਲ ਇੱਕ ਸਰੋਤਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ, ਉਹਨਾਂ ਦਾ ਸਵਾਲ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਦੱਸ ਦਿਓ। ਮਾਫ ਕਰਨਾ, ਤੁਹਾਡੀ ਆਵਾਜ਼ ਹੈ ਜਿਹੜੀ ਉਹ ਸਾਡੇ ਤੱਕ ਸਪਸ਼ਟ ਨਹੀਂ ਪਹੁੰਚ ਰਹੀ ਜੀ। ਜੀ ਆਪਣਾ ਨਾਮ ਤੇ ਪਿੰਡ ਦੱਸ ਦਿਓ।
जी रेडियो सेट तो तुसी थोड़ी दूरी बनाओ ताकि साढ़े तक थोड़ी आवाज है जिहड़ी स्पष्ट पहुंच सके। जी जी सवाल पूछो जी जी सानू थोड़ी आवाज है जिहड़ी सुनाई दे रही है तुसी अपना सवाल है जिहड़ा डॉक्टर साहब तो पूछ सकते हो। हाँ जी सत श्री अकाल जी हाँ जी खराब जी किदा हो गई उहदे कोई पत्ते पीले पे जां कुछ होर उहदे च जी लोहे दी काट आई होनी है नवे पत्ते पीले पै गए अपने हां जी हां जी उहदे च जी लोहे दी काट आई आ हां जी ते उहदे च लोहे दी आपां नूं स्प्रे करनी पैणी आ पर लोहे दी स्प्रे करन वेले ए देख लियो कि ओह जिहड़ी स्प्रे आपां नूं पाउडर हुंदा ना ओह कोई कद्दू रंगा जिहा होवे जे ओह चिट्टा हो गया तां ओहदा मतलब वी ओह खराब हो गया फिर ओहदा कोई असर नहीं होना। हां जी लोहे दी स्प्रे कर दो जी हफ्ते दे फर्क ते दो कर दो। हाँ जी जी तुसी कुछ दवाइयां दी भी गल कीती कि असी जिहड़ी दवाइयां ने ओह पहला ही खेत दे विच पा चुके हां ओह भी डॉक्टर साहब नूं दसण दी कोशिश करो ताकि डॉक्टर साहब होर जिहड़ा हल है ओहदा तुहानूं दे सकण। केड़ी हां जी ओही केड़ी दवाई दी तुसी वरतों है जिहड़ी ओह खेत दे विच कीती है जी। बहुत बहुत धन्यवाद स्टूडियो दे विच कॉल करन दे लई ते उम्मीद करदे कि तुहानूं तुहाडे सवाल दा जिहड़ा जवाब है ओह मिल गया होवेगा। बाकी किसान वीर भी स्टूडियो दे नंबर 0154-44-331 डायल करके साडे नाल संपर्क जिहड़ा ओह बना सकते ने। डॉक्टर साहब आपां गल कीती कि नदीना दी जिहड़ी रोकथाम है ओह कर सकदे आ बेशक पानी तों पानी दी बचत खास करके असीं जेकर कहीए वरतों करिए इसदी तां पानी दी बचत दे लई असीं झोने दी जिहड़ी सिद्धी बिजाई है ओह कर रहे हैं पर किसी भी फसल की पैदावार दे लई पानी की वरतों है जिहड़ी ओह उन्नी ही लाहेवंद है तां किन्नियां संजाइयां की जिहड़ी लोड़ है ओह इस किस्म की बिजाई दे लई पैंदी है या फिर किहो जिहे संजाई प्रबंधन है जिहड़े ओह साडे किसान वीरां दे कोल होने चाहीदे ने। सिद्धी बिजाई च एक तां देखो झोने च जिहड़ा आपां कद्दू कीते झोने च 15 दिन पानी खड़ा रखना हुंदा ओह बिलकुल ही उहदी बचत हो जांदी है जी ते इहदे च सर्वत्र खेत च सिद्धी बिजाई वाली आपां 21 दिन बाद पानी लाउणांगा जी। पर एदे च ए ध्यान देखना के हर जमीन टू जमीन बहुत फर्क हुंदा गा जी। कोई खेत 18 दिन भी पानी मंगूगा कई किसान भी साडे नाल जुड़े ओह कहिंदे सानू 30 दिन पानी लाउण दी लोड़ नहीं पेगी जी पर 18-20 दिन सब दे निकल ही जांदे आ जी। 21 दिन तुहानू लगेगा वी खेत सुक गया पर एदे च ए हुंदा कि झोने दा बूटा ज्यादा ताकत अपनी जड़ां वधाउण नूं लाउंदा गा जी। सो ओहदे च अपना की है 21 दिन कोई घबराउण दी लोड़ नहीं हैगी पूरा अपना बूटा चल रहा हुंदा गा ते 21 दिन पानी लाउण तों बाद फिर आपां 5-7 दिनां दे वक्फे ते मानसून दे हिसाब नाल पानी लगाउणे जी। डॉक्टर साहब इक स्रोता साडे नाल फोन लाइन ते जुड़े ने उहनां दा सवाल लै लैणे आ। सत श्री अकाल जी अपना नाम ते पिंड दस दिओ जी सवाल दस दिओ जी। हां जी जी हां जी हां जी पनीरी की गिली कीती हुई सी बारिश हां जी जी 1-2 दिन हैगी आ ते ओनू बी नू गिला ही ना रखियो बिलकुल ओनू किसे सुके बोरी वगैरा ते पा के ते ओनू सुका लो एदा क्योंकि जे गिला ही प्या रह गया तां ओह खराब हो जाना गा। हां जी 2-3 दिन रुक के ओनू आपां बीज सकते हां। हां जी हां जी जी स्टूडियो दे विच कॉल करन ते गुरप्रीत जी तुहाडा बहुत बहुत धन्यवाद। डॉक्टर साहब इस दे नाल ही चंद मिंटां दा समां जिहड़ा ओह साडे कोले बचदा है ते जेकर असीं खादा खुराकां दी गल कर लईए बेशक इह वी मन्निया जांदा है कि बहुत घट मात्रा दे विच खादां दी जिहड़ी लोड़ है ओह इस किस्म दी बिजाई दे लई पैंदी है पर किन्नी क खाद है जिस दी वरतों किसान वीरां ने करनी है जिवें कि पहलां वी किसान वीर साडे नाल जुड़े तां उहनां नूं शायद उस रसायण दा नाम वी नहीं चेते रहा जिस दी उहनां ने वरतों कीती है तां असीं जरूर साडे किसान वीरां नूं दसणा चाहांगे।